सत श्री अकाल, मैं हाँ जसवीर ते टीवी पंजाब दे प्रोग्राम पंजाब नाउ च तुहाडा स्वागत है। प्रोग्राम दे विच अज चर्चा करांगे भारतीय जनता पार्टी दी सिख सियासत ते। हुण तुसी पुछोगे कि इस चर्चा दी जरूरत अज क्यों है। कारण 2022 दीआं चोणां ऐन बरूहां ते खड़ोईआं ने ते भारतीय जनता पार्टी ने खास तौर ते चुण चुण के सिख चेहरियां नूं अपने च शामिल करना शुरू किया है और वो एक कवायद लगातार चलती पई है। मनजिंदर सिंह सिरसा तो शुरू होकर एक कवायद हुण अगले पड़ा ते पहुंच गई है ते अज फिर चार जिहड़ियां शख्सियतां ने चार चेहरे जिहड़े आ उह भारतीय जनता पार्टी ने अपने आप च शामिल कर लिया और सब तो वड्डा झटका लगातार जिहड़ा लग रहा वह श्रोमणी अकाली दल है। हालांकि आने वाले दिनों में बाकी पार्टियां भी इहदा हिस्सा बन सकदियां ने पर भाजपा की यह सिख सियासत हकीकत दे विच की सिर्फ पंजाब विधानसभा दीआं चोणां तक सीमित है या इहदे संकेत किसी होर पासे वल नूं भी जांदे नजर आ रहे हैं। इस गैर गंभीर सवाल का जवाब लभण की कोशिश करांगे अज की चर्चा दे विच और चर्चा च मेरे नाल मौजूद रहणगे सीनियर पत्रकार पाल सिंह नौली जी। नौली साहब जी आयां नूं नौली साहब, ये एक सिलसिला जिहड़ा वो चलता पाया जो असी देखते हैं भारतीय जनता पार्टी नूं ते एक इस मुल्क दे विच बहुगिणती नूं कहिंदे असी रिप्रजेंट करते हैं ते बहुगिणती दे मुकाबलतन जो घट गिणतियां दी गल करते हैं ते घट गिणतियां दे विच जिहड़ी बहुगिणती है उहदे नाल तां 90 डिग्री दे कोण ते जिहड़ा वखरेवें नज़र आउंदे आ उत्तों तां कन्न झाड़दी भाजपा बहुत दूर जांदी और ये कबूल भी करती है सोशल मीडिया ते भी उहनूं देखदे आं असीं पर उन्हां घट गिणतियां दे विच जदों सिखां दी गल आउंदी है ते कोई मौका नहीं छड्डिया जांदा कि सिखां दे नाल सांझ दी जिहड़ी है वह गल लाजमी तौर पर की जाती चाहे अंदोलन के दरम्यान प्रधानमंत्री नरेंद्र मोदी होरां दा गुरद्वारा साहब दे विच जाणा होवे चाहे इस सब दे दरम्यान जिहड़ा आ उह एक बुकलेट जिहड़ी छापी गई सी 117 विधानसभा हल्कियां च कहिंदे वंडी जाणी आ कि भारतीय जनता पार्टी ने ते मोदी सरकार ने सिखां लई की कुछ कीता आ वह सारा कुछ करन दी गल कर लई ते हुण लगातार सिख चेहरे भारतीय जनता पार्टी दे विच जिहड़े वह शामिल करवाए जा रहे ने। पहली गल तां आपां जिहड़ी जॉइन कीती आ भाजपा उहनां दी गल वी करांगे बाद च करदे आं। पहला महत्वपूर्ण सवाल मैनूं लगदा कि यही बनदा कि आखिर सिख पॉलिटिक्स भाजपा दी है की है और एक खास तौर पर केंद्रित क्यों आ भाजपा इहदे ते कि भाई जे इहनां नूं नाल रखांगे तां साडे लई बेहतर हो सकदा। देखो जिहड़े बीजेपी की विचारधारा एक तो वह अपनी विचारधारा छड्ड दिंदी है उहनूं कुछ समय लई हालातों के मुताबिक सस्पेंड कर दिंदी है अगे पा दिंदी है पर वह विचारधारा अपनी छड्ड दिंदी जी। ये गल ओह उदों जदों राम मंदिर का मुद्दा सीगा जी वह उन्होंने अपना छड्डिया नहीं हैगा जी उन्होंने लैके अगे चलते रहे जदों लगा भी केंद्र में सरकार नहीं बनती इन मुद्दों के उत्ते वखरेवे है दूजिया धिर के नाल जी उन्होंने उन्होंने ठंडे वस्ते च पा लिया वो अपनी ताकत दे विच आउण दा इंतजार करते रहे इदां थले आके लोगों इस गल लई तैयार करते रहे भी भाई अपनी सरकार बनूगी फिर ही मंदिर जिहड़ा बनूगा वह लगातार उत्ते काम करते रहे और उदां होया भी लोगों ने देखिया भी वह जदों ताकत विच आ गए फिर उन्होंने किसी की कोई परवाह नहीं की जेडे जो कुछ उत्थे 6 दिसंबर नूं होया सी जी जो हालात बाद विच वी देश दे बने इदां ही आ भी जिहड़े बीजेपी आ खास करके RSS जिहड़ी हैगी आ उह सिख कौम नूं हिंदू धर्म का ही हिंदू समाज का ही अपना हिस्सा समझदी वे जी हिंदू ही आ जी जी एक बड़ा जन के वो सोच के चलते तुसीं देखो भी एक बार ये जो अकाली दल दे नाल भी चोण समझौता सी ते अमृतसर दी सीट जी अकाली दल लेना चाहुंदा सी उन्होंने नहीं छड्डी जी वो कहिंदे वी ये तुरा जिहड़ा हैगा अमृतसर दा जिथे सारे वड्डे केंद्र हैगे सिक्खी दे वो असी सीट नहीं छड्डनी और छड्डी भी नहीं उन्होंने जी आखिर तक वह लड़दे रहे वह हमेशा ही तुसीं जिहड़ी गल कीती आ प्रधानमंत्री भी उत्थे जाके आ बुकलेट भी जिहड़ी ਉੱਚੇ ਤੌਰ ਤੇ ਛਾਪੀ ਗਈ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਿੱਖਾਂ ਲਈ ਕੀਤਾ ਕੀ ਆ ਉਹਨਾਂ ਦੇ ਸੰਬੰਧ ਕਿੰਨੇ ਨੇੜੇ ਦੇ ਹੈਗੇ ਆ ਤੇ ਉਹ ਇਹਨਾਂ ਨੇ ਕਿਹਾ ਵੀ 10 ਲੱਖ ਅਸੀਂ ਉਹ ਬੁਕਲੇਟ ਜਿਹੜੀ ਹੈਗੀ ਆ ਹਾਲਾਂਕਿ ਉਹ ਸਰਕਾਰ ਨੇ ਛਾਪੀ ਸੀ ਜੀ ਕੋਈ ਬੀਜੇਪੀ ਨੇ ਨਹੀਂ ਛਾਪੀ ਸੀ ਉਹ PIB ਦੇ ਵੱਲੋਂ ਛਾਪੀ ਗਈ ਸੀ ਜਿਹੜੀ ਕਿ ਇਹਨਾਂ ਨੇ ਵੰਡਣੀ ਸੀ ਅਜੇ ਉਦੋਂ ਵੰਡ ਤਾਂ ਨਹੀਂ ਸੀ ਹੋਈ ਕਿਉਂਕਿ ਉਦੋਂ ਅੰਦੋਲਨ ਜਿਹੜਾ ਸੀ ਕਿਸਾਨਾਂ ਦਾ
ਚੱਲ ਰਿਹਾ ਸੀਗਾ ਜੀ। ਇਹ ਚਾਹੁੰਦੇ ਆ ਸ਼ੁਰੂ ਤੋਂ ਹੀ ਵੀ ਜਿਹੜੀ ਸਿੱਖ ਕੌਮ ਆ ਇਹਦੇ ਵਿੱਚ ਘੁਸਪੈਠ ਕੀਤੀ ਜਾਵੇ ਅਤੇ ਇਹਨੂੰ ਕੰਟਰੋਲ ਕੀਤਾ ਜਾਵੇ। ਇਹ ਉਹਨਾਂ ਦਾ ਏਜੰਡਾ ਆ ਜੀ ਬੀਜੇਪੀ ਦਾ, ਆਰ ਐੱਸ ਐੱਸ ਦਾ ਖਾਸ ਕਰਕੇ, ਵੀ ਉਹ ਇਸ ਚੀਜ਼ ਨੂੰ ਇੱਕ ਤਾਂ ਆਪਣਾ ਹੀ ਸਾਂਭਣਾ ਚਾਹੁੰਦੇ ਆ। ਉਹਨਾਂ ਨੂੰ ਪਤਾ ਵੀ ਜਿਹੜੀ ਵੰਗਾਰ ਆ, ਚੈਲੇਂਜ ਆ, ਉਹ ਸਾਨੂੰ ਇੱਥੋਂ ਹੀ ਆਉਣਾ ਜੀ, ਹੋਰ ਕਿੱਧਰੋਂ ਨਹੀਂ ਆਉਣਾ। ਜਾਂ ਫਿਰ ਪੱਛਮੀ ਬੰਗਾਲ ਨੂੰ ਇੱਕ ਦੇਖਦੇ ਸੀ ਅਤੇ ਇੱਕ ਪੰਜਾਬ, ਦੋਨੇ ਸੂਬੇ ਇੱਦਾਂ ਦੇ ਹੈਗੇ ਆ ਜਿੱਥੋਂ ਹਮੇਸ਼ਾ ਹੀ ਸੱਜੇ ਪੱਖੀ ਜਿਹੜੀ ਵਿਚਾਰਧਾਰਾ ਉਹਨੂੰ ਚੈਲੇਂਜ ਮਿਲਦਾ ਹੈਗਾ ਜੀ, ਅਤੇ ਚੈਲੇਂਜ ਇਹ ਮਿਲਦਾ ਰਹਿਣਾ ਹੈਗਾ। ਅਤੇ ਇਹ ਇਸੇ ਗੱਲ ਨੂੰ ਮੁੱਖ ਰੱਖ ਕੇ ਉਹ ਚਾਹੁੰਦੇ ਆ ਕਿ ਜਿਹੜੇ ਇੱਥੇ ਅਸੀਂ ਆਪਣੀ ਪੈਂਠ ਆ, ਆਪਣੀਆਂ ਜੜ੍ਹਾਂ ਹੈਗੀਆਂ, ਉਹ ਮਜ਼ਬੂਤ ਕਰ ਸਕੀਏ। ਹਾਲਾਂਕਿ ਤੁਸੀਂ ਦੇਖਿਆ ਹੋਣਾ ਜਦੋਂ ਇੱਥੇ ਫਗਵਾੜੇ ਆਏ ਸੀ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਉਹਨੇ ਕਿਹਾ ਸੀ ਬਈ ਵੀ ਬੀਜੇਪੀ ਨੂੰ ਜਾਂ ਆਰ ਐੱਸ ਐੱਸ ਨੂੰ ਅਕਾਲੀ ਦਲ ਵਾਲੇ ਲੈ ਕੇ ਆਏ ਜੀ। ਅਕਾਲੀ ਦਲ ਆਰ ਐੱਸ ਐੱਸ ਤਾਂ 1925 ਦੇ ਵਿੱਚ ਬਣ ਗਈ ਸੀ, ਤਾਂ ਉਹ ਸ਼ੁਰੂ ਤੋਂ ਇੱਥੇ ਹੀ ਆ, ਗਈ ਨਹੀਂ ਹੈਗੀ ਜੀ। ਉਹ ਇਹ ਆ ਵੀ ਜਦੋਂ ਸੱਤਾ 'ਚ ਆ ਕੇ ਇਹਨਾਂ ਨਾਲ ਭਾਈਵਾਲੀ ਹੋ ਗਈ, ਉਹਦਾ ਕੰਮ ਤੇਜ਼ ਹੋ ਗਿਆ। ਉਹਨਾਂ ਨੇ ਵਿਭਾਗਾਂ ਵਿੱਚ, ਉਹਨਾਂ ਨੇ ਸਰਕਾਰੀ ਸਿਸਟਮ ਦੇ ਵਿੱਚ ਜਿੱਥੇ ਜਿੱਥੇ ਘੁਸਪੈਠ ਕਰਨੀ ਸੀ, ਮਜ਼ਬੂਤ ਹੋਣਾ ਸੀ, ਉਹ ਮਜ਼ਬੂਤ ਹੁੰਦੇ ਚਲੇ ਗਏ। ਅੱਛਾ, ਇਹ ਇੱਕ ਮੈਂ ਮਾਫ਼ ਕਰਨਾ, ਮੈਂ ਮੈਨੂੰ ਲੱਗਦਾ ਕਿ ਇੱਥੇ ਗੱਲ ਸਪਸ਼ਟ ਕਰਨੀ ਬਣਦੀ ਹੈ। ਤੁਸੀਂ ਜ਼ਿਕਰ ਛੇੜਿਆ ਕਿ ਬੀਜੇਪੀ ਜਾਂ ਆਰ ਐੱਸ ਐੱਸ ਸਮਝਦੀ ਹੈ ਕਿ ਸਿੱਖ ਜਿਹੜਾ ਉਹ ਸਾਡਾ ਹੀ ਹਿੱਸਾ ਨੇ, ਸਾਡੇ ਤੋਂ ਅਲੈਦਾ ਨਹੀਂ ਹੈ, ਸਾਡਾ ਹੀ ਹਿੱਸਾ ਨੇ, ਸਾਡੇ ਵਿੱਚੋਂ ਹੀ ਨਿਕਲ ਕੇ ਜਿਹੜਾ ਆ ਉਹ ਸਿੱਖੀ ਜਿਹੜੀ ਆ ਉਹ ਆਉਂਦੀ ਆ। ਉਹ ਵੱਖਰੀ ਗੱਲ ਹੈ ਕਿ ਸਿੱਖ ਜਿਹੜਾ ਆ ਉਹ ਆਪਣੇ ਆਪ ਨੂੰ ਉਹਦੇ ਵਿੱਚ ਸ਼ਮੂਲੀਅਤ ਨਹੀਂ ਕਰਵਾਉਂਦਾ, ਆਪਣੇ ਆਪ ਨੂੰ ਵੱਖਰੀ ਕੌਮ ਜਿਹੜਾ ਉਹ ਕਰਦਾ ਆ, ਪਰ ਉਹ ਨਹੀਂ ਨਾ ਮੰਨਦੇ। ਮੈਂ ਉਹਨਾਂ ਦੇ ਨਜ਼ਰੀਏ ਨਾਲ ਗੱਲ ਕਰਦਾ ਪਿਆ, ਜਿਹੜੀ ਤਾਂ 20% ਆਬਾਦੀ ਹੈ ਮੁਸਲਿਮ ਆਬਾਦੀ, ਉਹਦੇ ਤੋਂ ਤਾਂ ਇੰਨਾ ਵੱਖਰੇ ਵਾਂ, ਇੰਨੀ ਦੂਰੀ, ਅਤੇ ਜਿਹੜੀ 2% ਆਬਾਦੀ ਹੈ, ਇਹਦਾ ਮਤਲਬ ਇਹੀ ਕਾਰਨ ਹੈ ਕਿ ਇਹਨਾਂ ਨੂੰ ਆਪਣੇ ਤੋਂ ਅਲੈਦਾ ਨਹੀਂ ਮੰਨਦੇ, ਜਾਂ ਇਹਨੂੰ ਮਾਰਸ਼ਲ ਕੌਮ ਵੀ ਆਪਾਂ ਕਹਿੰਦੇ ਹਾਂ, ਅਤੇ ਮਾਰਸ਼ਲ ਕੌਮ ਦੇ ਨਾਲ ਇੱਦਾਂ ਜਿਹੜਾ ਆ ਉਹ ਸਿੱਧੇ ਹੋ ਕੇ ਖੜਨਾ, ਅੜਨਾ ਉਹਦੇ ਅੱਗੇ, ਉਹ ਮਾਫਕ ਨਹੀਂ ਬੈਠਦਾ ਬੀਜੇਪੀ ਨੂੰ, ਇਸ ਕਰਕੇ ਕੀਤਾ ਜਾ ਰਿਹਾ, ਜਾਂ ਆਪਣੇ 'ਚੋਂ ਆ ਇਹੀ ਇਕੱਲੀ ਗੱਲ ਹੈ? ਨਹੀਂ, ਉਹ ਤੁਸੀਂ ਦੇਖੋ, ਇਹ ਆਪਣਾ ਸਿੱਖ ਕੌਮ ਨੂੰ, ਇਹ ਆਪਣਾ ਹਿੰਦੂਆਂ ਦਾ ਹੀ ਹਿੱਸਾ ਮੰਨ ਕੇ ਚੱਲਦੇ ਆ, ਉੱਥੋਂ ਵਖਰੇਵਾਂ ਨਹੀਂ ਕਰਦੇ ਉਹ ਜੀ। ਜਿੰਨੇ 2-3 ਜਿਹੜੇ ਹੈਗੇ, ਮੈਨੂੰ ਯਾਦ ਆ ਵੀ ਜਿਹੜੇ ਆਰ ਐੱਸ ਦੇ ਪ੍ਰਮੁੱਖ ਹੋਏ ਆ, ਹੁਣ ਮੋਹਨ ਭਾਗਵਤ ਹੁਣੀ ਕਿੰਨੀ ਵਾਰ ਕਹਿ ਚੁੱਕੇ ਆ, ਉਹਦੇ ਬਿਆਨ ਦੇ ਉੱਤੇ ਕਿੰਨੀ ਵਾਰ ਜਾਣੀ ਕਿ ਅਕਾਲੀ ਦਲ ਨੇ, ਸਿੱਖ ਜਥੇਬੰਦੀਆਂ ਨੇ ਪ੍ਰੋਟੈਸਟ ਵੀ ਕੀਤਾ, ਉਹਦੇ ਪੁਤਲੇ ਵੀ ਸਾੜੇ ਵੀ ਸਿੱਖ ਹਿੰਦੂਆਂ ਦਾ ਹਿੱਸਾ ਨਹੀਂ ਹੈਗੇ ਜੀ, ਇਹ ਵੱਖਰੀ ਕੌਮ ਆ, ਇਹਨਾਂ ਦੇ ਰੀਤੀ ਰਿਵਾਜ਼ ਵੱਖਰੇ ਆ, ਸਾਰਾ ਕੁਛ ਜਾਣੀ ਕਿ ਵੱਖਰਾ ਹੈਗਾ। ਗੁਰੂ ਨਾਨਕ ਸਾਹਿਬ ਇਹੀ ਕਹਿ ਗਿਆ ਸੀ ਜਦੋਂ ਇਹਦੇ ਕਿਹਾ ਵੀ ਨਾਨਕ ਨਿਰਮਲ ਪੰਥ ਚਲਾਇਆ, ਵੀ ਗੁਰੂ ਨਾਨਕ ਸਾਹਿਬ ਨੇ ਇੱਕ ਵੱਖਰਾ ਜਿਹੜਾ ਪੰਥ ਆ ਜੀ ਉਹ ਸਿਰਜ ਦਿੱਤਾ ਸੀ, ਵੱਖਰੀ ਵਿਚਾਰਧਾਰਾ ਜਿਹੜੀ ਸੀ ਉਹ ਸਾਹਮਣੇ ਲਿਆਂਦੀ ਸੀ, ਇੱਕ ਓਂਕਾਰ ਦਾ ਜਿਹੜਾ ਸੁਨੇਹਾ ਉਹਨੇ ਦਿੱਤਾ ਵੀ ਸਰਬੱਤ ਦੇ ਭਲੇ ਦਾ ਸੁਨੇਹਾ ਦਿੱਤਾ ਸੀ, ਉਹ ਦੂਜਿਆਂ ਨਾਲੋਂ ਵੱਖ ਕਰਦਾ ਸੀ ਬਿਲਕੁਲ, ਪਰ ਇਹ ਨਹੀਂ ਮੰਨਦੇ, ਇਹ ਕਹਿੰਦੇ ਵੀ ਸਾਡਾ ਹੀ ਹਿੱਸਾ ਆ। ਅਤੇ ਇਹ ਗੱਲ ਜਿਹੜੇ ਵਿਦਵਾਨ ਆ, ਖਾਸ ਕਰਕੇ ਆਰ ਐੱਸ ਐੱਸ ਦੇ ਕੁਛ ਬੰਦਿਆਂ ਨਾਲ ਗੱਲ ਹੋਈ, ਅਤੇ ਉਹ ਜਦੋਂ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ 'ਤੇ ਨਰਿੰਦਰ ਮੋਦੀ ਨੇ ਖੇਤੀ ਦੇ ਬਿੱਲ ਵਾਪਸ ਲੈਣ ਲਈ ਐਲਾਨ ਕੀਤਾ, ਉਹਨੂੰ ਵੀ ਆਰ ਐੱਸ ਐੱਸ ਉਸੇ ਸੰਦਰਭ ਦੇ ਵਿੱਚ ਜੋੜ ਕੇ ਦੇਖ ਰਹੀ ਆ ਵੀ ਉਹ ਹਿੰਦੂਆਂ ਦਾ ਹੀ ਗੁਰੂ ਹੈ, ਹਿੰਦੂਆਂ ਦਾ ਹੀ ਰੈਬਰ ਹੈਗਾ, ਉਹ ਸਾਡਾ ਹੀ ਹਿੱਸਾ ਹੈਗਾ, ਉਹਨੂੰ ਇਸ ਤਰੀਕੇ ਨਾਲ ਉਹ ਜੋੜ ਕੇ ਦੇ ਦੇਵੇ, ਤਾਂ ਉਸ ਦਿਨ ਲਈ ਇਹ ਉਸ ਦਿਨ ਨੂੰ ਚੁਣਿਆ ਗਿਆ ਸੀ। ਇਹ ਤਾਂ ਇਹ ਅੰਦਰ ਵਾਲੀਆਂ ਚੀਜ਼ਾਂ ਨੇ, ਜਿਹੜੀ ਵਿਚਾਰਧਾਰਕ ਲੜਾਈ ਜਿਹੜੀ ਆ ਉਹ ਅੰਦਰੋਂ ਅੰਦਰੀ ਜਿਹੜੀ ਆ ਉਹ ਚੱਲਦੀ ਰਹਿੰਦੀ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਸਾਨੂੰ ਕਈ ਵਾਰੀ ਪਤਾ ਵੀ ਨਹੀਂ ਲੱਗਦਾ ਕਿ ਕਿਸ ਤਰੀਕੇ ਨਾਲ ਜਿਹੜਾ ਉਹ ਸਾਡੇ ਘਰ ਆਣ ਕੇ ਬਹਿ ਜਾਂਦੀਆਂ ਨੇ ਇਹ ਚੀਜ਼ਾਂ, ਅਤੇ ਬਹੁਤ ਦੇਰ ਬਾਅਦ ਜਦੋਂ ਕੋਈ ਚੇਤਨ ਕਰਦਾ ਕਿ ਭਾਈ ਤੂੰ ਤਾਂ ਇੱਧਰਲੇ ਪਾਸੇ ਨੂੰ ਜਾ ਰਿਹਾ, ਤੇਰੀਆਂ ਗੱਲਾਂ 'ਚੋਂ ਤਾਂ ਆਹ ਭਾਅ ਮਿਲਦੀ ਹੈ, ਫਿਰ ਜਾ ਕੇ ਪਤਾ ਲੱਗਦਾ ਕਿ ਨਹੀਂ ਕੁਝ ਨਾ ਕੁਝ ਤਾਂ ਅਸਰ ਹੋਇਆ ਉਹ ਚੀਜ਼ਾਂ ਦਾ। ਜਿਹੜੀਆਂ ਜ਼ਾਹਰੀ ਤੌਰ 'ਤੇ ਚੀਜ਼ਾਂ ਹੋ ਰਹੀਆਂ ਨਾ, ਚੋਣਾਂ ਦਾ ਮਾਹੌਲ ਭਖਦਿਆਂ ਹੀ, ਅੰਦੋਲਨ ਦੇ ਖਾਤਮੇ ਦੀ ਗੱਲ ਚੱਲਦਿਆਂ ਹੀ ਜਿੱਦਾਂ ਤੇਜ਼ੀ ਫੜੀ ਆ, ਮਨਜਿੰਦਰ ਸਿੰਘ ਸਿਰਸਾ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਰਹਿ ਚੁੱਕੇ ਆ, ਉਹਨਾਂ ਨੂੰ ਜਿੱਦਾਂ ਭਾਜਪਾ ਆਪਣੇ 'ਚ ਸ਼ਾਮਿਲ ਕਰਦੀ। ਹੁਣ ਸਰਬਜੀਤ ਮੱਕੜ, ਸਾਬਕਾ ਡੀ ਜੀ ਪੀ ਨੇ ਜਿਹੜੇ ਆ ਉਹ ਸਰਬਦੀਪ ਸਿੰਘ ਵਿਰਕ ਹੋਰੀ, ਇਹਦੇ ਤੋਂ ਇਲਾਵਾ ਅਵਤਾਰ ਸਿੰਘ ਜ਼ੀਰਾ ਹੋਰੀ, ਅਤੇ ਇੱਕ ਚਿਹਰਾ ਹੋਰ ਗੁਰਪ੍ਰੀਤ ਭੱਟੀ ਹੋਰੀ ਜਿਹੜਾ ਆ ਉਹਨਾਂ ਨੂੰ ਜਿਹੜਾ ਭਾਜਪਾ ਅੱਜ ਸ਼ਮੂਲੀਅਤ ਕਰਵਾਉਂਦੀ ਹੈ। ਇਹ ਵੀ ਇੱਕ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਦੇ ਵਿੱਚ ਹੀ ਜਿਹੜੀ ਆ ਉਹ ਸੰਨ ਲੱਗੀ ਹੋਈ ਹੈ, ਭਾਜਪਾ 'ਚ ਹੀ ਸੰਨ ਲਾਈ ਆ, ਅਕਾਲੀ ਦਲ ਦੇ ਵਿੱਚ ਹੀ ਸੰਨ ਲਾਈ ਆ ਉਹਨਾਂ ਨੇ। ਇਹ ਜਿਹੜੇ ਉੱਪਰੋਂ ਚੀਜ਼ਾਂ ਜਿਹੜੀਆਂ ਨਜ਼ਰ ਆ ਰਹੀਆਂ ਜਿਸ ਤਰੀਕੇ ਨਾਲ ਇਹ ਕੰਮ ਕੀਤੇ ਜਾ ਰਹੇ, ਇਹ ਕਹਾਣੀ ਕਿਹੜੇ ਪਾਸੇ ਨੂੰ ਲੈ ਕੇ ਜਾ ਰਿਹਾ ਹੋਣਾ? ਜਸਵੀਰ ਜੀ, ਗੱਲ ਇਹ ਆ
ਵੀ ਤੁਸੀਂ ਦੇਖਿਆ ਹੋਣਾ ਵੀ ਜਿਹੜਾ ਇਹ ਵਰਤਾਰਾ ਹੁਣ ਸ਼ੁਰੂ ਹੋ ਗਿਆ ਹੈਗਾ ਜੀ, ਉਹ ਪਹਿਲਾਂ ਜਦੋਂ ਸੱਤਾ ਦੇ ਵਿੱਚ ਸੀ ਸੁਖਬੀਰ ਸਿੰਘ ਬਾਦਲ ਤਾਂ ਉਹਨਾਂ ਨੇ ਸ਼ੁਰੂ ਕੀਤਾ ਸੀ ਜੀ, ਮੋਗੇ ਦੇ ਕਾਂਗਰਸੀ ਐਮ ਐਲ ਏ ਤੋਂ ਅਸਤੀਫਾ ਦਵਾਇਆ ਗਿਆ ਜੀ, ਅਤੇ ਉਹਨੂੰ ਮੁੜ ਕੇ ਅਕਾਲੀ ਦਲ 'ਚ ਸ਼ਾਮਿਲ ਕੀਤਾ ਗਿਆ। ਬਠਿੰਡਾ ਵਿੱਚੋਂ ਮਹਿੰਦਰ ਰਾਜ ਜੀ ਦਾ ਯਾਨੀ ਕਿ ਅਸਤੀਫਾ ਦਵਾਇਆ ਗਿਆ ਕਾਂਗਰਸ ਤੋਂ, ਉਹਨੂੰ ਮੁੜ ਕੇ ਅਕਾਲੀ ਦਲ 'ਚ ਸ਼ਾਮਿਲ ਕੀਤਾ ਗਿਆ ਜੀ। ਜਦੋਂ ਤੁਸੀਂ ਸੱਤਾ 'ਚ ਹੁੰਦੇ ਆ, ਤਾਕਤ 'ਚ ਹੁੰਦੇ ਆ, ਤਾਕਤ ਦੇ ਨਸ਼ੇ ਵਿੱਚ ਫਿਰ ਤੁਸੀਂ ਕੋਈ ਦੇਖਦੇ ਨਹੀਂ ਹੁਣ, ਕਿਉਂਕਿ ਦਲ ਬਦਲਣਾ ਤੁਹਾਡੇ ਸਿਧਾਂਤਾਂ ਦਾ ਕੋਈ ਲੜਾਈ ਨਹੀਂ ਰਹਿ ਗਈ ਜੀ, ਕੋਈ ਸਿਧਾਂਤਾਂ ਦਾ ਵੱਖਰੇ ਹੋਣਾ ਤੁਸੀਂ ਹੁਣ ਦੇਖੋਗੇ ਨਹੀਂ। ਸਿਰਫ ਰਾਜਨੀਤੀ ਨੂੰ ਤੁਸੀਂ ਇੱਕ ਵਪਾਰ ਵਜੋਂ ਅਤੇ ਕਾਰੋਬਾਰ ਵਜੋਂ ਦੇਖਦੇ ਜੀ। ਮਨਜਿੰਦਰ ਸਿਰਸਾ ਦਾ ਵੀ ਜੇ ਤੁਸੀਂ ਉਹਦੀਆਂ ਗੱਲਾਂ ਦਾ ਬਰੀਕੀ ਨਾਲ ਪੋਸਟਮਾਰਟਮ ਕਰੋ ਤਾਂ ਉਹਨੇ ਇਹ ਗੱਲ ਕਹੀ ਜਿੱਦਾਂ ਸੁਖਬੀਰ ਨੇ ਦੱਸਿਆ ਵੀ ਉਹ ਕਹਿੰਦੇ ਤੁਹਾਡਾ ਕਾਰੋਬਾਰ ਤਬਾਹ ਕਰ ਦਾਂਗੇ, ਉਹ ਬਿਜ਼ਨਸ ਨੂੰ ਪਹਿਲ ਦਿੰਦੇ ਆ ਜੀ। ਹੁਣ ਦੇਖੋ ਸੁਖਬੀਰ ਬਾਦਲ ਹੁਣੀ ਆਪ ਸੱਤਾ 'ਚ ਹੁੰਦਿਆਂ ਹੋਇਆਂ ਦੂਜੀਆਂ ਪਾਰਟੀਆਂ ਦੇ ਬੰਦੇ ਆਪਣੇ 'ਚ ਸ਼ਾਮਿਲ ਕਰਦੇ ਰਹੇ ਆ ਜੀ। ਹੁਣ ਜਦੋਂ ਮਨਜਿੰਦਰ ਸਿਰਸਾ ਬੀਜੇਪੀ 'ਚ ਚਲਾ ਗਿਆ ਜਾਂ ਉਹਦੀ ਬਾਂਹ ਮਰੋੜ ਕੇ ਉਹ ਲੈ ਗਏ, ਅਤੇ ਤੁਸੀਂ ਇਸ ਘਟਨਾ ਨੂੰ ਇੱਕੋ ਘਟਨਾ ਨੂੰ ਪੰਥ 'ਤੇ ਹਮਲਾ ਕਹਿ ਰਹੇ ਆ। ਜਿਸ ਵਿਅਕਤੀ ਨੂੰ ਗੁਰਬਾਣੀ ਦੇ ਉਹ ਲਿਖਣਾ ਨਹੀਂ ਆਇਆ ਗੁਰਮੁਖੀ ਦੇ ਵਿੱਚ ਜੀ, ਜਿਹਨੂੰ ਬਾਣੀ ਪੜ੍ਹਨੀ ਨਹੀਂ ਆਈ, ਜਿਹੜਾ ਰਾਜ ਧਾਰਮਿਕ ਬੰਦਾ ਹੀ ਨਹੀਂ ਸੀਗਾ ਜੀ, ਉਹ ਪਿਓਰਲੀ ਰਾਜਨੀਤਿਕ ਸੀਗਾ, ਤੁਸੀਂ ਐੱਮ ਐੱਲ ਏ ਬਣਾਇਆ, ਫਿਰ ਉਹਨੂੰ ਉੱਥੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਾਤਾ, ਤੁਸੀਂ ਉਹਨੂੰ ਤਾਕਤਵਰ ਆਪ ਕਰੀ ਗਏ ਜਿਹੜਾ ਕਿ ਪੰਥਕ ਹੈ ਹੀ ਨਹੀਂ ਸੀ ਜੀ। ਜਦੋਂ ਉੱਧਰ ਚਲਾ ਗਿਆ ਫਿਰ ਪੰਥ 'ਤੇ ਕਿੱਦਾਂ ਹਮਲਾ ਹੋ ਗਿਆ? ਇਹ ਜਿਹੜਾ ਪੰਥਕ ਹੀ ਨਹੀਂ ਉਹ ਸਾਬਤ ਹੋ ਗਿਆ, ਜਦੋਂ ਉਹਨੂੰ ਨੋਮੀਨੇਟ ਕਰਨਾ ਸੀ ਉਹਨੂੰ ਕੁਛ ਵੀ ਨਹੀਂ ਆਇਆ। ਨਹੀਂ ਇਹ ਤਾਂ ਹੁਣ ਪੋਲੀਟੀਕਲ ਪੱਤਾ ਹੋ ਗਿਆ ਨਾ ਵੀ ਪੰਥ ਨੂੰ ਖਤਰਾ ਆ, ਪੰਥ ਦੀ ਅਸੀਂ ਨੁਮਾਇੰਦਾ ਜਮਾਤ ਆ, ਨੁਮਾਇੰਦਾ ਜਮਾਤ ਤਾਂ ਪੰਥ ਦੀ ਤਾਂ ਹੋਵੋਗੇ ਨਾ ਜੇ ਸਿਰਫ ਪੰਥ ਦੀ ਗੱਲ ਹੋਵੇ, ਸਿਰਫ ਕੌਮ ਦੀ ਗੱਲ ਹੋਵੇ। ਦੇਖੋ ਇਹ ਤਾਂ ਜਦੋਂ ਦਾ ਸੁਖਬੀਰ ਬਾਦਲ ਨੇ ਸਾਂਭੀ ਆ ਕਮਾਂਡ 2009 ਤੋਂ, ਉਦੋਂ ਤੋਂ ਪਾਰਟੀ ਜਿਹੜੀ ਹੈਗੀ ਆ, ਇੱਕ ਤਾਂ ਅੰਮ੍ਰਿਤਸਰ ਤੋਂ ਜਿਹੜਾ ਹੈੱਡ ਆਫਿਸ ਸੀਗਾ ਸ਼੍ਰੋਮਣੀ ਅਕਾਲੀ ਦਲ ਦਾ ਜੀ, ਉਹ ਸ਼ਿਫਟ ਹੋ ਕੇ ਚਲਾ ਗਿਆ ਚੰਡੀਗੜ੍ਹ। ਬਿਲਕੁਲ, ਚੰਡੀਗੜ੍ਹ ਕਿਸ ਗੱਲ ਦਾ ਪ੍ਰਤੀਕ ਹੈ ਤੁਸੀਂ ਦੇਖੋ? ਧਰਮ ਦਾ ਕੇਂਦਰ ਤਾਂ ਉਹ ਸੀਗਾ ਸ਼੍ਰੀ ਅਕਾਲ ਤਖ਼ਤ ਸਾਹਿਬ, ਬਿਲਕੁਲ ਹਰਿਮੰਦਰ ਸਾਹਿਬ, ਬਿਲਕੁਲ ਉੱਥੋਂ ਤੁਸੀਂ ਆਪਣੀ ਜੜ੍ਹ ਪੁੱਟ ਲਈ ਅਤੇ ਹੁਣ ਤੁਸੀਂ ਭਾਲਦੇ ਕੀ ਹੈ? ਫਿਰ ਹੁਣ ਜੇ ਬਾਕੀ ਗੱਲਾਂ 'ਚ ਜੋ ਕੁਛ ਵੀ ਹੋਇਆ, ਜਿੱਦਾਂ ਦੇ ਬੰਦੇ ਵਿਚਾਰਧਾਰਾ ਤੋਂ ਸੱਖਣੇ ਸੀ ਜਿਹੜੇ ਪੰਥ ਤੋਂ, ਉਹ ਸ਼ਾਮਿਲ ਕਰੀ ਗਏ ਪਾਰਟੀ ਦੇ ਵਿੱਚ। ਹੁਣ ਜਾਣੀ ਕਿ ਤੁਸੀਂ ਜਦੋਂ ਸਿੱਖੀ ਤੋਂ ਵੀ ਟੁੱਟ ਗਏ ਆ, ਪੰਥ ਤੋਂ ਵੀ ਟੁੱਟ ਗਏ ਆ, ਵਿਚਾਰ ਤੋਂ ਵੀ ਟੁੱਟ ਗਏ ਆ, ਸ਼ਬਦ ਤੋਂ ਵੀ ਟੁੱਟ ਗਏ ਆ, ਹੁਣ ਤੁਹਾਨੂੰ ਤਕਲੀਫ ਹੋ ਰਹੀ ਹੈ ਉਸ ਗੱਲ ਦੀ। ਜਦੋਂ ਕਿੰਨੀ ਵਾਰ ਇਹਨਾਂ ਦੇ ਸਰਵੇਆਂ ਦੇ ਵਿੱਚ ਆ ਰਹੀ ਆ ਵੀ ਤੀਜੇ ਨੰਬਰ 'ਤੇ ਆ ਰਿਹਾ, ਉੱਥੋਂ ਉੱਭਰ ਕੇ ਸਾਹਮਣੇ ਨਹੀਂ ਆ ਰਿਹਾ। ਹੁਣ ਇਹਨਾਂ ਦੇ ਵਿੱਚੋਂ ਹੀ ਬੰਦੇ ਪੱਟ ਹੋ ਕੇ ਬੀਜੇਪੀ ਪੂਰੇ ਜਲੌ ਜਾਣੀ ਕਿ ਫੁੱਲ ਫਲੈਜ ਤਰੀਕੇ ਨਾਲ 2022 ਦੀਆਂ ਚੋਣਾਂ ਵਿੱਚ ਉਤਰਨ ਜਾ ਰਹੀ ਆ। ਦੇਖੋ 18 ਨਵੰਬਰ ਤੱਕ ਬੀਜੇਪੀ ਨੂੰ ਪੰਜਾਬ 'ਚ ਕੋਈ ਵੀ ਚਾਹੁੰਦਾ ਉਹਨਾਂ ਨੂੰ ਪਤਾ ਵੀ ਇਹਨਾਂ ਦੇ ਕੀ ਹਾਲ ਹੋਣਾ ਇਹਦਾ ਜੀ। ਪਰ ਜਿਉਂ ਹੀ ਬਿੱਲਾਂ ਦੀ ਵਾਪਸੀ ਦਾ ਐਲਾਨ ਹੋਇਆ, ਸਾਰੀ ਪ੍ਰਕਿਰਿਆ ਦੇ ਵਿੱਚੋਂ ਲੰਘ ਕੇ ਜਦੋਂ ਬਿੱਲ ਵਾਪਸ ਹੋ ਗਿਆ, ਰਾਸ਼ਟਰਪਤੀ ਦੀ ਮੋਹਰ ਲੱਗ ਗਈ, ਉਹ ਹੁਣ ਉੱਦਾਂ ਹੁਣ ਆਉਂਦੇ ਆ, ਅਸ਼ਵਨੀ ਸ਼ਰਮਾ ਆਇਆ, ਕੋਈ ਵਿਰੋਧ ਨਹੀਂ ਹੋਇਆ ਜੀ, ਕਿਉਂਕਿ ਜਿੰਨਾ ਜਿਸ ਕੰਮ ਦੇ ਲਈ ਅੰਦੋਲਨ ਚੱਲਦਾ ਸੀ ਉਹ ਫਤਿਹ ਹੋ ਗਿਆ। ਬਿਲਕੁਲ, ਹੁਣ ਉਹ ਨਿਸ਼ਾਨਾ ਬੀਜੇਪੀ 2022 ਨੂੰ ਲੈ ਕੇ ਚੱਲ ਰਹੀ ਆ। ਇਹ 'ਚ ਸਰਬਜੀਤ ਮੱਕੜ ਜਿਹੜੇ ਹੈਗੇ ਆ ਉਹ ਬਾਦਲਾਂ ਦੇ ਖਾਸਮ ਖਾਸ ਸੀਗੇ, ਕਿੱਦਾਂ ਖਾਸ ਸੀਗੇ ਉਹ ਸਾਰਿਆਂ ਨੂੰ ਲੋਕਾਂ ਨੂੰ ਪਤਾ ਹੈਗਾ ਉਸ ਨੂੰ। ਇੱਕ ਵਾਰ ਉਹ ਸਿਰਫ ਆਦਮਪੁਰ ਤੋਂ ਚੋਣ ਜਿੱਤੇ ਸੀਗੇ ਜੀ, ਉਦੋਂ ਬਾਅਦ ਉਹਨੇ ਕਿੰਨੀਆਂ ਚੋਣਾਂ ਲੜੀਆਂ, ਹਾਰੇ ਆ ਉਹ, ਕਪੂਰਥਲੇ ਚਲ ਗਏ ਜਦੋਂ ਇੱਧਰੋਂ ਡੀਲਿਮਿਟੇਸ਼ਨ ਹੋਈ, ਫਿਰ ਜਲੰਧਰ ਛਾਉਣੀ ਤੋਂ ਆ ਗਏ, ਹਾਰ ਗਏ। ਪਰ ਉਹਨਾਂ ਨੇ ਆਪਣਾ ਇੱਕ ਆਧਾਰ ਬਣਾਇਆ ਹੋਇਆ ਸੀ। ਹੁਣ ਜਦੋਂ ਉਹ ਕਾਂਗਰਸ 'ਚ ਜਾਣ ਨੂੰ ਵੀ ਉਹਨਾਂ ਦੀ ਇਹ ਚਰਚਾ ਸੀਗੀ, ਫਿਰ ਉਹਨਾਂ ਦੇ ਆਪ ਦੇ ਵਿੱਚ ਵੀ ਗੱਲ ਚੱਲ ਰਹੀ ਜੀ, ਅਤੇ ਬੀਜੇਪੀ ਦੇ ਨਾਲ ਉਹਨਾਂ ਦਾ ਮੈਚ ਫਿਕਸ ਹੋ ਗਿਆ ਅਤੇ ਉਹਨਾਂ ਉਹ ਸ਼ਮੂਲੀਅਤ ਹੋ ਗਈ ਅਤੇ ਉਹ ਹੁਣ ਇੱਧਰ ਆ ਗਿਆ ਜੀ। ਇਹ ਬਾਦ ਸਰਬਜੀਤ ਮੱਕੜ ਵੀ ਉਹਨਾਂ ਦੇ ਖਾਸ ਬੰਦਿਆਂ ਵਿੱਚੋਂ ਸੀ, ਇਹ ਆਪ ਵੀ ਅਤੇ ਉਹਨਾਂ ਦੇ ਆਲੇ ਦੁਆਲੇ ਦੇ ਸਮਰਥਕ ਵੀ ਇਹ ਕਹਿੰਦੇ ਵੀ ਘੱਟੋ ਘੱਟ ਹੋਰ ਜਿਹੜੇ ਮਰਜ਼ੀ ਬੰਦੇ ਨੂੰ ਟਿਕਟ ਤੋਂ ਉਹ ਨਾ ਕਰ ਸਕਦਾ ਸੀ, ਪਰ ਸਰਬਜੀਤ ਮੱਕੜ ਨੂੰ ਸੁਖਬੀਰ ਬਾਦਲ ਕਦੇ ਨਹੀਂ ਨਾ ਕਰਦਾ ਸੀ, ਇਹ ਧਾਰਨਾ ਸੀ।
ये तो च सीधी सी गल कि परमजीत सिंह रायपुर नूं भी नाराज़ कर लिया सी सरबजीत मक्कड़ दा करके वह अकाली दल छड़ के कांग्रेस च जाके शामिल हो गए सीगे। उही गल भी जदों ये सारा कुछ आ तुसीं सिद्धांत दे नाल नहीं रखोण के रख्या लीडरां नूं ते पार्टी वर्करां नूं, तुसीं सिर्फ एक मौका प्रस्ती दी सियासत कर रहे भी किहड़ा बंदा तुहानूं सूट करदा। हुण इत्थे इत्थे सवाल नौली साहब साडे ते भी आ सकदा है। हुण आपां जिथों चर्चा शुरू कीती क्योंकि मैनू लगा सी थोड़ा जड़ फड़नी चाहिए है पहला अगे फिर चर्चा बधानी चाहिए क्योंकि ये गल तो सारिया ने कर ली होगी जी इन्ने बंदे सी इधरों टुट गए उधर चल गए उधरों टुट गए तो यह आम वर्तारा है चोणों के दिनों च हर पार्टी चो बंदे टुटते भी है दूजिया पार्टिया शामिल भी होंगे ने पर सरबजीत मक्कड़ होर भी तो यही गल की जा सकती है कि वह भी एक सियासतदान ने विचारधारक तौर पर आप जिड़ी गैर गंभीर पहला गल की है मन के चलते उदा नहीं जुड़े हुए देखने वाले लोग साढ़े दर्शक कहेंगे जी वह तो सियासतदान है जे नहीं टिकट मिली तो उधर चल गया उधरों ना टिकट मिलती तो इधर चल जाना सी इधरों नहीं तो होर किसी पास चल जाना सी वह तो टिकट पालते सके पर जो तुसी टिकट पालते हो तुसी पार्टी केड़ी चुन दे बड़ा महत्वपूर्ण होंगे। बिल्कुल जी देखो पहली गल तो तुसी किसी पार्टी ना धिर ना जो जुड़ते हैं पहला तुसी उहदे विचार उहदा सिद्धांत उहदे ख्यालात नाल जुड़ते हूँ सिखी सिद्धांत के नाल प्रणाई हुई है पार्टी श्रोमणी अकाली दल तुसी सरबत दे भले की गल करनी है सरबत दे भले की गल बीजेपी च नहीं होंदी वो मुसलमानों नूं हेट करते नफरत करते अलानिया करते जी ते साडे इत्थे गुरद्वारे खोल दिते जांदे जी नमाज इत्थे पढ़ लो बिल्कुल ओह फर्क है विचारधारा दा बहुत ज्यादा जदों बीजेपी दे नाल पहली वार समझौता होया सी 1996 दे विच 97 दी चोणां दे लई बिल्कुल ਤਾਂ ਜਥੇਦਾਰ ਗੁਰਚਰਨ ਸਿੰਘ ਟਰੌੜਾ ਨੇ ਬੜਾ ਵਿਰੋਧ ਕੀਤਾ ਸੀ ਇਸ ਗੱਲ ਉਹਨੂੰ ਪਤਾ ਸੀ ਵੀ ਇਹ ਸਾਡੇ ਤਾਂ ਸਿਧਾਂਤਕ ਤੌਰ ਤੇ ਅਸੀਂ ਇਕੱਠੇ ਨਹੀਂ ਹੈਗੇ ਬਿਲਕੁਲ ਉਹਨਾਂ ਦਾ ਜਿਹੜਾ ਖਿਆਲਾਤ ਹੈਗੇ ਵੱਖਰੇ ਹੈਗੇ ਤੁਸੀਂ ਮਨੋ ਸਮ੍ਰਿਤੀ ਤੇ ਗੁਰਬਾਣੀ ਤਾਂ ਇੱਕ ਦੂਜੇ ਤੇ ਬਹੁਤ ਦੂਰ ਹੈ ਬਿਲਕੁਲ ਬਹੁਤ ਜ਼ਿਆਦਾ ਫਰਕ ਹੈ ਫਿਰ ਉਹਨਾਂ ਦਾ ਕਿੱਡਾ ਵੱਡਾ ਲੀਡਰ ਹੈਗਾ ਐਲਕੇ ਅਡਵਾਨੀ ਜੀ ਉਹ ਆਪਣੀ ਮਾਈ ਕੰਟਰੀ ਮਾਈ ਲਾਈਫ ਦੇ ਵਿੱਚ ਲਿਖ ਰਿਹਾ ਹੈਗਾ ਕਿ ਸ਼੍ਰੀ ਹਰਿਮੰਦਰ ਸਾਹਿਬ ਦੇ ਉੱਪਰ ਹਮਲਾ ਕਰਾਉਣ ਲਈ ਅਸੀਂ ਦਬਾਅ ਪਾਇਆ ਸੀ ਇੰਦਰਾ ਗਾਂਧੀ ਤਿਆਰ ਨਹੀਂ ਸੀਗੇ ਇੰਦਰਾ ਗਾਂਧੀ ਤਿਆਰ ਨਹੀਂ ਸੀ ਇਹ ਕਿੱਡੀ ਵੱਡੀ ਗੱਲ ਆ ਇਸ ਗੱਲ ਦੇ ਲਈ ਅੱਜ ਤੱਕ ਅਕਾਲੀ ਦਲ ਦੇ ਕੋਲ ਜਵਾਬ ਨਹੀਂ ਹੈਗਾ ਜੀ ਉਹ ਜਦੋਂ ਇੱਥੇ ਸੁਖਬੀਰ ਬਾਦਲ ਆਇਆ ਸੀ ਉਹਨੂੰ ਪੁੱਛਿਆ ਸੀ ਜੀ ਉਹ ਉਦੋਂ ਮੈਂਬਰ ਪਾਰਲੀਮੈਂਟ ਸੀ ਅਤੇ ਇੱਥੇ NRI ਥਾਣੇ ਦਾ ਉਦਘਾਟਨ ਕਰਨ ਦੇ ਲਈ ਆਏ ਸੀ ਉਹਨੂੰ ਜਦੋਂ ਇੱਕ ਕਾਗਜ਼ ਦਿਖਾਇਆ ਵੀ ਆਹ ਕਹਿੰਦਾ ਕਹਿੰਦਾ ਜੀ ਇਹ ਤਾਂ ਫੋਟੋ ਕਾਪੀ ਆ ਇਹ ਲੋਕਾਂ ਨੂੰ ਬੇਵਕੂਫ ਬਣਾਉਣ ਗੱਲ ਵੀ ਤੂੰ ਕਿਤਾਬ ਲੈ ਕੇ ਪੜ੍ਹ ਲਾ ਐਡੀ ਕਿਹੜੀ ਗੱਲ ਹੁੰਦੀ ਤੁਸੀਂ ਸਿਧਾਂਤਕ ਤੌਰ 'ਤੇ ਇੱਦਾਂ ਨਹੀਂ ਭੱਜ ਸਕਦੇ ਹਰਿਮੰਦਰ ਸਾਹਿਬ ਦੇ ਉੱਪਰ ਹਮਲਾ ਦੇ ਲਈ ਤੁਸੀਂ ਕਾਂਗਰਸ ਜ਼ਿੰਮੇਵਾਰ ਦੱਸਦੇ ਹਾਂ ਜ਼ਿੰਮੇਵਾਰ ਉਹ ਹੈ ਵੀ ਇਹ 'ਚ ਕੋਈ ਸ਼ੱਕ ਨਹੀਂ ਪਰ ਪਿੱਛੇ ਕਿਹੜੀਆਂ ਤਾਕਤਾਂ ਸੀ ਜਿਹੜੀਆਂ ਐਲਾਨੀਆਂ ਕਹਿ ਰਹੀਆਂ ਜੀ ਵੀ ਅਸੀਂ ਦਬਾਅ ਪਾਇਆ ਸੀ ਉਹ ਤਿਆਰ ਨਹੀਂ ਸੀ ਤੁਸੀਂ ਉਹਦੇ ਨਾਲ 25 ਸਾਲ ਗੱਠਜੋੜ ਕਰ ਰੱਖਿਆ ਹੁਣ ਜਦੋਂ ਮਨਜਿੰਦਰ ਸਿਰਸਾ ਚਲਾ ਗਿਆ ਤਾਂ ਇੱਕ ਤਾਂ ਉਹਨੂੰ ਕਹਿੰਦੇ ਵੀ ਪੰਥ 'ਤੇ ਹਮਲਾ ਕੀਤਾ ਗਿਆ ਸ਼੍ਰੋਮਣੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਮੈਨੇਜਮੈਂਟ ਕਮੇਟੀ 'ਤੇ ਕਬਜ਼ਾ ਕਰਨ ਦੀ ਸਾਜਿਸ਼ ਆ ਤੀਜਾ ਉਹ ਇਸ ਗੱਲ ਨਾਲ ਜੋੜ ਰਿਹਾ ਵੀ ਅਸੀਂ ਇਹਨਾਂ ਨਾਲ ਨਾਤਾ ਤੋੜਿਆ ਸੀ ਕਿਸਾਨਾਂ ਦਾ ਸਾਥ ਦੇਣ ਲਈ ਅਸੀਂ ਬੀਜੇਪੀ ਦੇ ਸਰਕਾਰ 'ਚੋਂ ਵੀ ਬਾਹਰ ਆ ਗਿਆ ਅਤੇ ਪੋਲੀਟੀਕਲੀ ਵੀ ਬਾਹਰ ਆ ਗਿਆ ਸਾਡੇ ਤੋਂ ਉਹਦਾ ਬਦਲਾ ਲਿਆ ਜਾ ਰਿਹਾ ਤੁਹਾਡੇ ਨਾਲ ਤਾਂ ਉਦੋਂ ਕਿਸਾਨ ਨਹੀਂ ਸੀਗੇ ਤੁਹਾਡੇ 'ਤੇ ਦਬਾਅ ਉਦੋਂ ਬਾਅਦ ਵੀ ਵਿਰੋਧ ਹੋਇਆ ਤੁਹਾਡਾ ਬਾਅਦ ਵੀ ਜਿੱਥੇ ਤੁਸੀਂ ਜਾਂਦੇ ਸੀ ਕਾਲੀਆਂ ਝੰਡੀਆਂ ਦਿਖਾਉਂਦੇ ਸੀ ਜਦੋਂ 100 ਦਿਨ ਦੀ ਯਾਤਰਾ ਸ਼ੁਰੂ ਕੀਤੀ ਵੀ 100 ਹਲਕਿਆਂ 'ਚ ਜਾਣਾ ਅਤੇ ਪਹਿਲੇ ਦਿਨ ਜੀਰੇ ਦੇ ਵਿੱਚ ਹੀ ਕਿੱਡਾ ਤਕੜਾ ਵਿਰੋਧ ਹੋਇਆ ਸੀ ਅਤੇ 2 ਕੁ ਦਿਨਾਂ ਬਾਅਦ ਤਾਂ ਬੰਦ ਕਰਨੀ ਪੈ ਗਈ ਸੀ ਯਾਤਰਾ ਵਿੱਚ ਜਿਹੜੇ ਅੱਜ ਸ਼ਾਮਿਲ ਹੋਏ ਆ ਜਸਵੀਰ ਜੀ ਬੰਦੇ ਉਹਨਾਂ ਦੇ ਵਿੱਚ ਜਿਹੜੇ SS ਵਿਰਕ ਹੋਇਆ ਉਹ ਮੈਨੂੰ ਲੱਗਦਾ ਵੀ ਉਹ ਉਹਦੇ ਵਿੱਚ ਵੀ ਤੁਸੀਂ ਦੇਖੋ ਉਹਦੀ ਗੱਲ ਅਕਾਲੀ ਦਲ ਨਾਲ ਕਿੱਦਾਂ ਜੁੜਦੀ ਹੈ ਜਦੋਂ 2007 ਦੇ ਵਿੱਚ ਅਕਾਲੀ ਦਲ ਸੱਤਾ 'ਚ ਆਉਂਦਾ ਹੈਗਾ DGP ਸੀ ਉਦੋਂ ਵਿਰਕ ਕਾਂਗਰਸ ਦੇ ਵੇਲੇ ਦੇ ਜੀ ਉਹਨਾਂ ਨੂੰ ਦਿੱਲੀਓਂ ਗ੍ਰਿਫਤਾਰ ਕੀਤਾ ਜਾਂਦਾ ਜੀ DGP ਨੂੰ ਸੁਖਵੀਰ ਹੋਣਾ ਦੇ ਕਹਿਣ 'ਤੇ ਇਹਦੇ ਕੋਲ ਮਹਿਕਮਾ ਸੀ ਆਪਣੇ ਗ੍ਰਹਿ ਤੁਸੀਂ ਦੇਖੋ ਵੀ ਇੱਕ DGP ਨੂੰ ਜਿੱਦਾਂ ਜਲੀਲ ਕੀਤਾ ਗਿਆ ਉਦੋਂ ਸਮੇਧ ਸੈਣੀ ਨੂੰ ਇਹਨਾਂ ਨੇ ਬਣਾ ਦਿੱਤਾ ਸੀਗਾ DGP ਅਤੇ ਉਹ ਸਾਰਾ ਕੁਛ ਫਿਰ ਕਿੱਦਾਂ ਕਾਰਵਾਈ ਹੋਈ ਉੱਥੋਂ ਚੱਕ ਕੇ ਲਿਆਂਦਾ ਜਾਣੀ ਕਿ ਦਿੱਲੀ ਦੇ ਵਿੱਚੋਂ ਅਤੇ ਹੁਣ ਉਹ ਜਦੋਂ ਇੱਕ ਤਾਕਤਵਰ ਧਿਰ ਨਾਲ ਜਿਹੜੀ ਵਿਰੋਧੀ ਦੇ ਤੁਹਾਡੇ ਨਾਲ ਜੁੜ ਗਿਆ ਹੈਗਾ ਜੀ ਅਤੇ ਫਿਰ ਉਹ ਕੀ ਖੁਲਾਸੇ ਕਰਦਾ ਇਹ ਵੀ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਗੱਲਾਂ ਸਾਹਮਣੇ ਆਉਣਗੀਆਂ ਜੀ ਕਿਉਂਕਿ ਉਹਨੂੰ ਜਿੰਨਾ ਜਲੀਲ ਅਹੁਦੇ 'ਤੇ ਹੁੰਦਿਆਂ ਹੋਇਆਂ
ਅਕਾਲੀ ਦਲ ਦੀ ਸਰਕਾਰ ਨੇ ਤੇ ਖਾਸ ਕਰਕੇ ਸੁਖਬੀਰ ਬਾਦਲ ਹੋਣੀ ਗ੍ਰਹਿ ਮੰਤਰਾਲੇ ਮੰਤਰੀ ਹੁੰਦਿਆਂ ਹੋਇਆ ਕੀਤਾ ਜੀ। ਮੇਰਾ ਖਿਆਲ ਉਦਾਂ ਦੇਸ਼ ਵਿੱਚ ਕਿਸੇ ਦੇ ਕਿਸੇ ਵੀ ਡੀਜੀਪੀ ਨਾਲ ਨਹੀਂ ਹੋਈ, ਜਦੋਂ ਕਿ ਉਹ ਦੋ ਸੂਬਿਆਂ ਦਾ ਡੀਜੀਪੀ ਸੀਗਾ, ਮਹਾਰਾਸ਼ਟਰ ਚ ਵੀ ਡੀਜੀਪੀ ਰਹਿੰਦਾ ਤੇ ਪੰਜਾਬ ਵਿੱਚ ਵੀ ਜੀ। ਤੇ ਉਹਦੇ ਤੇ ਹਾਲਾਂਕਿ ਕਈ ਤਰ੍ਹਾਂ ਦੇ ਦੋਸ਼ ਲੱਗਦੇ ਰਹੇ ਸੀ ਜਿਹਦੇ ਨਾਲ ਅਕਾਲੀ ਦਲ ਨੂੰ ਵੀ ਨਮੋਚੀ ਦਾ ਸਾਹਮਣਾ ਕਰਨਾ ਪਿਆ, ਪਰ ਹੁਣ ਜੇ ਇਸ ਪੁਜੀਸ਼ਨ ਦੇ ਵਿੱਚ ਉਹ ਬੀਜੇਪੀ 'ਚ ਚਲੇ ਗਏ ਆ ਤਾਂ ਮੈਨੂੰ ਲੱਗਦਾ ਵੀ ਉਹ ਸਭ ਤੋਂ ਵੱਧ ਉਹ ਅਕਾਲੀ ਦਲ ਨੂੰ ਹੀ ਅਖੜਨਾ ਅਤੇ ਰੜਕਣਾ ਹੈਗਾ। ਅੱਛਾ, ਹੁਣ ਨੌਲੀ ਸਾਹਿਬ, ਸਭ ਤੋਂ ਵੱਡਾ ਸਵਾਲ ਇਹ ਪੈਦਾ ਹੁੰਦਾ ਕਿ ਬੀਜੇਪੀ ਨੇ ਸਿੱਖ ਚਿਹਰਿਆਂ ਦੀ ਸਿਆਸਤ ਪੰਜਾਬ 'ਚ ਸ਼ੁਰੂ ਕਰ ਦਿੱਤੀ ਹੈ, ਕੁੱਲ ਮਿਲਾ ਕੇ ਕਵਾਇਦ ਪੰਜਾਬ ਦੇ ਲਈ ਆ, ਆਹਿਸਤਾ ਆਹਿਸਤਾ ਸਿੱਖ ਚਿਹਰਿਆਂ ਦੀ ਤਾਦਾਦ ਉਹਦੀ ਕਤਾਰ ਲੰਬੀ ਹੁੰਦੀ ਜਾ ਰਹੀ ਹੈ। ਅੰਦੋਲਨ ਦੇ ਦਰਮਿਆਨ 7-8 ਚਿਹਰੇ ਇਕੱਠੇ ਸ਼ਾਮਿਲ ਹੋਏ ਸੀਗੇ, ਕਿਹਾ ਗਿਆ ਕਿ ਇਹ ਬੁੱਧੀਜੀਵੀ ਨੇ, ਸਿੱਖ ਬੁੱਧੀਜੀਵੀ ਨੇ ਜਿਹੜੇ ਭਾਰਤੀ ਜਨਤਾ ਪਾਰਟੀ ਜੁਆਇਨ ਕਰਦੇ ਆ। ਉਦੋਂ ਆਪਾਂ ਵੀ ਚਰਚਾ ਕੀਤੀ ਸੀ ਇਹਦੇ ਉੱਤੇ ਤੇ ਆਪਾਂ ਇਹ ਕਿਹਾ ਸੀਗਾ ਕਿ ਬੇਪਛਾਣੇ ਚਿਹਰੇ ਨੇ, ਇਹਨਾਂ ਨੂੰ ਕੌਣ ਜਾਣਦਾ ਪੰਜਾਬ ਦੇ ਵਿੱਚ। ਪਰ ਹੁਣ ਤਾਂ ਪਛਾਣੇ ਜਾਣ ਵਾਲੇ ਚਿਹਰੇ ਜਿਹੜੇ ਆ ਉਹ ਸਿੱਧੇ ਤੌਰ 'ਤੇ ਭਾਰਤੀ ਜਨਤਾ ਪਾਰਟੀ ਜੁਆਇਨ ਕਰਵਾ ਰਹੀ ਹੈ। ਇਹ ਹੁਣ ਜਿਹੜੀ ਸਿੱਖ ਚਿਹਰਿਆਂ ਦੀ ਸਿਆਸਤ ਹੈ, ਭਾਜਪਾ ਨੂੰ ਪੰਜਾਬ ਦੇ ਵਿੱਚ ਕਿੱਥੇ ਖੜਾ ਕਰੇਗੀ? ਮੁਕਾਬਲਤਨ ਜਿਹੜੀਆਂ ਪੰਥਕ ਜਥੇਬੰਦੀਆਂ ਹੈਗੀਆਂ, ਉਹਨਾਂ ਨੂੰ ਕਿਹੜੀ ਚਿੰਤਾ ਕਰਨੀ ਚਾਹੀਦੀ ਹੈ ਅਤੇ ਕਿਹੜਾ ਚਿੰਤਨ ਕਰਨਾ ਚਾਹੀਦਾ? ਇਹ ਦੋਨੋਂ ਚੀਜ਼ਾਂ ਜਿਹੜੀਆਂ ਹੁਣ ਆਹਮੋ ਸਾਹਮਣੇ ਹੋਣਗੀਆਂ। ਹੁਣ ਇਹ ਵੀ ਸਵਾਲ ਉੱਠੇਗਾ ਕਿ ਪੰਥ ਦਾ ਰਾਖਾ ਇਕੱਲਾ ਇੱਕੋ ਹੀ ਧਿਰ ਨਹੀਂ ਹੈ, ਪੰਥ ਦਾ ਰਾਖਾ ਕਰਨ ਵਾਲੇ ਹੋਰ ਵੀ ਆ ਗਏ ਨੇ, ਉਹ ਵੀ ਪੰਥਕ ਨੇ, ਉਹ ਵੀ ਚਿਹਰਾ ਮੋਹਰਾ ਉੱਦਾਂ ਦਾ ਰੱਖਦੇ ਆ। ਹੁਣ ਪੰਥਕ ਧਿਰਾਂ ਨੂੰ ਕਿਹੜੀ ਚਿੰਤਾ ਅਤੇ ਚਿੰਤਨ ਕਰਨ ਦੀ ਲੋੜ ਹੈ ਅਤੇ ਬੀਜੇਪੀ ਦੀ ਸਿਆਸਤ, ਸਿੱਖ ਸਿਆਸਤ ਜਿਹੜੀ ਆ ਉਹ ਪੰਜਾਬ ਦੇ ਵਿੱਚ ਕਿਹੜੇ ਪਾਸੇ ਨੂੰ ਜਾਏਗੀ? ਇਹ ਇਕੱਲਾ ਜਿੱਦਾਂ ਜੋ ਕੁਛ ਵੀ ਪਾਰਟੀਆਂ ਦੇ ਲੀਡਰ ਇੱਕ ਦੂਜੇ ਵੱਲ ਇੱਧਰ ਉੱਧਰ ਜਾ ਰਹੇ ਆ ਜੀ, ਇਹ ਸਮੁੱਚੇ ਪੰਜਾਬ ਦੀ ਆਪਾਂ ਗੱਲ ਕਰਾਂਗੇ ਇਹਦੇ ਵਿੱਚ, ਕਿ ਲੋਕਾਂ ਨੂੰ ਇੰਨਾ ਉਲਝਾ ਦਿੱਤਾ ਗਿਆ, ਉਹਨਾਂ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਹੈਗਾ ਵੀ ਹੁਣ ਕਿਹੜਾ ਬੰਦਾ ਅਕਾਲੀ ਦਲ 'ਚ ਰਹਿੰਦਿਆਂ ਹੋਇਆ ਮੱਕੜ ਸਹੀ ਸੀ ਕਿ ਹੁਣ ਸਹੀ ਹੈ ਜੀ। ਇੱਦਾਂ ਹੀ ਤੁਸੀਂ ਦੇਖੋ ਕਾਂਗਰਸ ਵਿੱਚ ਵੀ ਅੱਜ ਆਇਆ ਵੀ ਸਿੱਧੂ ਮੂਸੇਵਾਲਾ ਸ਼ਾਮਿਲ ਹੋ ਗਿਆ ਅਤੇ ਉਹਨਾਂ ਨੂੰ ਸਵਾਲ ਕੀਤੇ ਗਏ ਰਾਜਾ ਵੜਿੰਗ ਨੂੰ ਵੀ ਭਾਈ ਗਨ ਕਲਚਰ ਜਿਹੜਾ ਬੰਦਾ ਪ੍ਰਮੋਟ ਕਰਦਾ ਉਹ 'ਤੇ ਕੇਸ ਦਰਜ ਹੈਗੇ ਆ, ਤੁਸੀਂ ਕਿੱਦਾਂ ਲੈ ਆਉਂਦਾ ਫਿਰ ਨੌਜਵਾਨ ਨੂੰ, ਤੁਸੀਂ ਸੇਧ ਕੀ ਦੇਣਾ ਚਾਹੁੰਦੇ ਆ ਜੀ? ਅਤੇ ਵੱਡੇ ਬੰਦਿਆਂ ਦੀ ਹਾਜ਼ਰੀ 'ਚ ਹੁੰਦਾ, ਹਰੀਸ਼ ਚੌਧਰੀ ਉੱਥੇ ਹੁੰਦੇ ਆ, ਮੁੱਖ ਮੰਤਰੀ ਉੱਥੇ ਹੁੰਦੇ ਆ, ਕਾਂਗਰਸ ਦੇ ਸੂਬਾ ਪ੍ਰਧਾਨ ਯਾਨੀ ਕਿ ਉੱਥੇ ਸਿੱਧੂ ਸਾਹਿਬ ਹੁੰਦੇ ਆ, ਉਹ ਜਦੋਂ ਕਹਿੰਦੇ ਆ ਵੀ ਇਹ ਅਸੀਂ ਉਹ ਬਹੁਤ ਵੱਡੀ ਪ੍ਰਾਪਤੀ ਆ ਅਤੇ ਉਹਦੇ 10 ਲੱਖ ਫੋਲੋਅਰ ਹੈਗੇ ਆ ਜੀ, ਉਹ ਸੋਸ਼ਲ ਮੀਡੀਆ 'ਤੇ ਉਹ ਉਹ ਚੀਜ਼ ਨੂੰ ਦੇਖਦੇ ਆ, ਫਿਰ ਵਿਚਾਰਧਾਰਾ ਕਿੱਥੇ ਗਈ? ਤੁਸੀਂ ਯੂਥ ਨੂੰ ਪੰਜਾਬ ਦੇ ਨੂੰ ਕੀ ਦੱਸਣਾ ਚਾਹੁੰਦੇ ਆ ਜੀ? ਵੀ ਗੋਲੀਆਂ ਚਲਾਓ, ਉਹ ਕਿਹੜਾ ਉਹ ਕਲਚਰ ਜਿਹੜਾ ਪੰਜਾਬ ਦੇ ਵਿੱਚ ਪ੍ਰਮੋਟ ਤੁਸੀਂ ਕਰਨਾ ਚਾਹੁੰਦੇ ਆ ਜੀ? ਉਹ ਇੱਦਾਂ ਦੂਜੀਆਂ ਪਾਰਟੀਆਂ ਵੀ, ਹੁਣ ਆਮ ਆਦਮੀ ਪਾਰਟੀ ਆ, ਉਹ 'ਚ ਪਤਾ ਹੀ ਨਹੀਂ ਲੱਗਦਾ ਵੀ ਕਿਹੜੀ ਕਿਹੜੀ ਪਾਰਟੀ ਦਾ ਬੰਦਾ ਸ਼ਾਮਿਲ ਹੈ, ਕੋਈ ਪਾਰਟੀ ਰਹੀ ਨਹੀਂ ਹੋਣੀ ਜਿਹਦਾ ਬੰਦਾ ਉਹਦੇ 'ਚ ਨਹੀਂ। ਹੁਣ ਤਾਂ ਕੋਈ ਵੀ ਪਾਰਟੀ ਇੱਦਾਂ ਦੀ ਨਹੀਂ ਜਿਹਦੇ ਵਿੱਚ ਇਹ ਕਹਿ ਲਈਏ ਕਿ ਉਹਦੇ ਨਰੋਲ ਬੰਦੇ ਹੀ ਬੈਠੇ ਆ, ਕੋਈ ਹੋਰ ਨਹੀਂ ਬਾਹਰੋਂ ਆਇਆ ਕਿਸੇ ਪਾਰਟੀ ਨੂੰ। ਦੇਖੋ ਇਹਦਾ ਮਤਲਬ ਇਹ ਹੋਇਆ ਵੀ ਤੁਸੀਂ ਕਿਸੇ ਵਿਚਾਰ ਦੇ ਨਾਲ ਨਹੀਂ ਜੁੜੇ, ਤੁਸੀਂ ਸਿਰਫ ਅਤੇ ਸਿਰਫ ਵਪਾਰ ਦੇ ਨਾਲ ਜੁੜੇ ਹੋਏ ਜੀ, ਆਪਣੇ ਕਾਰੋਬਾਰ ਨੂੰ, ਆਪਣੇ ਪਿਓਰਲੀ ਜਿਹੜਾ ਕੰਮ ਦਾ ਰਹਿ ਗਿਆ ਹੈਗਾ ਵੀ ਟਿਕਟ ਲੈਣੀ ਆ ਜੀ ਅਤੇ ਜਿੱਤਣਾ, ਹਾਰ ਜਾਂਦਾ ਤਾਂ ਵੀ ਪਾਰਟੀ ਬਦਲ ਜਾਂਦੇ ਬੰਦੇ, ਬਿਲਕੁਲ ਛੱਡ ਜਾਂਦੇ, ਕੰਮ ਹੀ ਨਹੀਂ ਕਰਦੇ ਜਾਣਗੇ, ਜਿੱਤੀ ਵਾਲੀ ਹੱਲ ਚੱਲ ਜਾਂਦੇ ਆ ਲੋਕ ਜਿਹੜੇ ਆ, ਲੋਕਾਂ ਦੇ ਮਸਲੇ ਤਾਂ ਹੱਲ ਹੀ ਨਹੀਂ ਹੁੰਦੇ, ਨਾ ਉਹਨਾਂ 'ਤੇ ਫਿਰ ਕਦੀ ਚਰਚਾ ਹੁੰਦੀ ਜੀ, ਉਹਨਾਂ ਦੀਆਂ ਸਮੱਸਿਆਵਾਂ ਉੱਦਾਂ ਹੀ ਖੜੀਆਂ ਰਹਿੰਦੀਆਂ। ਜਦੋਂ ਕੋਈ ਜਿੱਤ ਵੀ ਜਾਂਦਾ ਪਾਰਟੀ ਬਦਲ ਕੇ ਵੀ, ਫਿਰ ਉਹਨੂੰ ਆਪਣੇ ਖਰਚੇ ਹੋਏ ਪੈਸੇ ਜਿਹੜੇ ਕਰੋੜਾਂ 'ਚ ਉਹਨੇ ਖਰਚੇ ਆ ਉਹ ਇਕੱਠੇ ਕਰਨ ਦਾ ਹੀ ਸਮਾਂ ਮਸੀ ਲੱਗਦਾ ਵੀ ਇਹ ਇੰਨੇ 'ਚ ਕਰ ਲਈਏ ਅਤੇ ਅਗਲੀ ਚੋਣ ਵੀ ਲੜਨੀ ਹੈ, ਪਰਚੇ ਝੂਠੇ ਹੁੰਦੇ ਉਦੋਂ। ਇਹ ਤਾਂ ਇੰਨੀ ਗਰਾਵਟ ਆ ਗਈ ਆ ਸਿਆਸਤ ਦੇ ਵਿੱਚ, ਤੁਸੀਂ ਦੇਖੋ ਵੀ ਪਾਰਟੀਆਂ ਜਿਹੜੀਆਂ ਇਹਨਾਂ ਨੇ ਕੀਤਾ ਕੀ, ਬੀਜੇਪੀ ਨੇ ਖਾਸ ਕਰਕੇ ਕਰਨਾਟਕ ਵਿੱਚ ਕਾਂਗਰਸ ਦੀ ਸਰਕਾਰ ਤੋੜੀ, ਉੱਧਰੋਂ ਬੰਦੇ ਤੋੜ ਕੇ ਆਪਣੀ ਸਰਕਾਰ ਬਣਾ ਲਈ, ਇੱਦਾਂ ਹੀ ਮੱਧ ਪ੍ਰਦੇਸ਼ ਤੋੜੀ, ਜਾਣੀ ਕਿ ਤੁਹਾਡੇ ਕੋਲ ਕੋਈ ਮਕਸਦ, ਤੁਸੀਂ ਬੱਸਾਂ ਭਰ ਭਰ ਕੇ MLA ਕਦੇ ਕਿਸੇ ਹੋਟਲ 'ਚ ਲੈ ਜਾਂਦੇ ਆ, ਕਦੇ ਕਿੱਧਰ ਲੈ ਜਾਂਦੇ ਆ, ਉਹਨਾਂ ਨੂੰ ਇੱਕ ਬੰਧਕ ਬੰਧੂਆ ਮਜ਼ਦੂਰ ਨਹੀਂ ਹੁੰਦੇ, ਜਿੱਦਾਂ ਮਜ਼ਬੂਰੀ 'ਚ ਉਹਨਾਂ ਤੋਂ ਕੰਮ ਕਰਾਇਆ ਜਾਂਦਾ, ਉੱਦਾਂ ਦੇ ਹਾਲਾਤ ਸਾਡੇ ਲੀਡਰਾਂ ਨੇ ਇੱਕ ਦੂਜੇ ਦੇ ਕਰ ਦਿੱਤੇ ਹੈਗੇ ਆ। ਪਾਰਟੀਆਂ 'ਚ ਕੋਈ ਡੈਮੋਕ੍ਰੇਸੀ ਨਹੀਂ ਰਹੀ, ਪਾਰਟੀਆਂ ਦਾ ਕੋਈ ਸਿਧਾਂਤ ਨਹੀਂ ਰਿਹਾ, ਸਿਰਫ ਅਤੇ ਸਿਰਫ ਇੱਕੋ ਨਿਸ਼ਾਨਾ ਰਹਿ ਗਿਆ ਵੀ ਚੋਣ ਜਿੱਤਣੀ ਆ, ਜੋ ਮਰਜ਼ੀ ਹਰਬਾ ਵਰਤਣਾ ਪਵੇ ਅਤੇ ਜਿਹੜਾ ਮਰਜ਼ੀ ਲੀਡਰ ਜਿਹੜੀ ਮਰਜ਼ੀ ਪਾਰਟੀ 'ਚੋਂ ਪੱਟਣਾ ਪਵੇ ਅਤੇ ਉਹ ਪੱਟ ਲਿਆਉਣਾ। ਇਹ ਸਰਵਾਂਗੀ ਤੌਰ 'ਤੇ ਗੱਲ ਕਿਹਾ ਜਾ ਸਕਦਾ ਕਿ ਸਾਰੀਆਂ ਪਾਰਟੀਆਂ ਦਾ ਹਾਲ ਇਹ ਆ, ਕੋਈ ਇੱਕ ਨਹੀਂ ਆ। ਮੈਂ ਸਵਾਲ ਇਸ ਕਰਕੇ ਕੀਤਾ ਸੀਗਾ ਕਿ ਅਕਾਲੀ ਦਲ ਇਸ ਗਤੀਵਿਧੀ ਨੂੰ ਪੰਥ 'ਤੇ ਹਮਲਾ ਕਹਿੰਦਾ ਆ,
अकाली दल ये कहिंदा कि पंथ की नुमाइंदा जमात असी हाँ, अकाली दल ये कहिंदा कि सिख मसलियां दा हल ही असी कर सकते। अकाली दल ये भी दावा करता कि पंजाब हितैषी पंजाब की जमीनी पार्टी अकाली दल है, होर कोई नहीं है। तो अकाली दल दे विचों कई अकाली दल होर भी निकल चुके हैं, वह भी कहिंदियां असी पंथक जमात है। जो पंथ की गल चलेगी, जिहड़ियां पंथक दियां नुमाइंदा जमात अपने आप नूं अखाउंदियां ने, उन्हां लई कि चिंता से चिंतन की जरूरत है, सवाल मेरा उन्हां लई सीगा। देखो जिहड़ा तुहाडा सवाल आ, जे आपां इहनूं करिए भी श्रोमणी अकाली दल पंथ की नुमाइंदा जमात सी, हुण नहीं है जी। ये 1920 14 दसंबर 1920 नूं जदों बणिया सीगा उदों इहो पंथ की नुमाइंदा जमात ही सी। पंथ दे लई इह लड़े सी इन्हां दे आगू, कुर्बानियां दित्तियां, बिल्कुल इह 'च कोई दो रावां नहीं। देश की आजादी तो बाद भी उन्हां दा किरदार इन्ना उच्चा सी बई उह जथेबंदी नूं मुख रखदे सी जी, अपने निजी मफाद नूं नहीं सी रखदे। 96 तो बाद तुसी इन्हां दे अकाली दल दे किसे भी डाकूमेंट दे विच पंथक मसले नूं कदे नहीं निवारिया। आनंदपुर साहब दे मते नूं इदां गैब करता विचों जिदा गधे दे सर होंदे गैब उदा नहीं गैब करते। पंथ का मुद्दा गैब किया, फिर पंजाब का मुद्दा गैब किया जी। हुण ये कदे नहीं कहणगे भी पंजाबी बोलते इलाके जिहड़े सानूं दे दिओ, चंडीगढ़ सानूं दे दिओ। इन्हां दे मैनीफेस्टो विचों मामले गैब हो गए, वह लोगों के चेत्या चो मटे देना चाहते हैं। जदों सारा कुछ तुसी पंथ ते पंजाब का कुरबान कर दिता, छड़ दिता, भुला दिता, लिखतां विचों भी उड़ा दिता, फिर तुसी पंथ की नुमाइंदा जवाब किदां रह गए जी। ये वर्तारा 1996 तो शुरू होंदा होंदा सुखबीर बादल तक आ गया हैगा, जिथे सिर्फ तो सिर्फ व्यापार की गल होंदी है जी, कारोबार की गल होंदी है, रेते दे खड्डां दी गल हुंदी है। उत्थों तां हरसिमरत कौर ने भी कहा भी जिहड़ा मेरा घरवाला हैगा उह पार्टी नूं सीईओ दी तरह चलाउंदा हैगा। इह तां जाने कि उहनां दीआं गल्लां हैगीआं जी। तुसीं दस्सो भी इक पंथ दी नुमाइंदा जमात चुणे होए इक विचारधारां दा समूह हैगा जी, लोकां दा जाने कि वख वख तुहाडे ख्यालात भी हो गए, तद भी तुसीं इकट्ठे हो, ਤੁਸੀਂ ਸਿਰਫ ਪ੍ਰਧਾਨ ਨੂੰ ਹੀ ਇੰਨਾ ਤਾਕਤਵਰ ਬਣਾ ਦਿੱਤਾ ਵੀ ਉਹ ਜੋ ਕਹੇ ਉਹੀ ਠੀਕ ਹੈ। ਹੁਣ ਤੁਸੀਂ ਦੱਸੋ ਜਿਹੜੀ ਸੂਚੀ ਜਾਰੀ ਵਰਤਾਰਾ ਐਤਕੀ ਹੋਇਆ ਉਮੀਦਵਾਰ ਲਾਲਨ ਦਾ, ਬਿਲਕੁਲ ਉਹ ਜਿੱਥੇ ਵੀ ਸਟੇਜ ਤੇ ਜਾਂਦੇ ਸੀ, ਜਿਸ ਹਲਕੇ 'ਚ ਜਾਂਦੇ ਸੀ, ਉੱਥੋਂ ਉਹ ਕਹਿੰਦੇ ਨੇ ਭਾਈ ਆਹ ਉਮੀਦਵਾਰ ਇਹਨੂੰ ਜਿਤਾ ਦਿਓ, ਆਹ ਮੰਤਰੀ ਬਣਾ ਦੇਣਗੇ ਜੀ। ਉਹ ਤਾਂ ਮਹਿਕਮੇ ਹੀ ਬਣਦੇ ਸੀ ਇਸ ਵਾਰ, ਇਹ ਪਹਿਲੀ ਵਾਰੀ ਹੋਇਆ ਜਾਣਗੇ। ਤੁਸੀਂ ਉਮੀਦਵਾਰ ਨੂੰ ਕਿਹਾ ਵੀ ਇਹਨੂੰ ਜਿਤਾਓ, ਮੰਤਰੀ ਬਣਾਵਾਂ, ਕਿਹੜੇ ਵਿਭਾਗ ਦਾ ਬਣਾਵਾਂਗੇ, ਉਹ ਵੀ ਡਿਪਾਰਟਮੈਂਟ ਵੀ ਦੱਸਿਆ ਜਾਂਦਾ ਹੈ ਜੀ। ਇੱਥੇ ਹੁਣ ਕਈ ਵਿੱਤ ਮੰਤਰੀ ਬਣੇ ਫਿਰਦੇ ਤੇ ਕਈ ਕੁਛ ਬਣੇ ਫਿਰਦੇ ਆ, ਫਿਲਹਾਲ ਲੋਕਾਂ ਨੇ ਬਣਾਉਣਾ ਹੈ, ਕਿਹੜਾ ਮੰਤਰੀ ਬਣਾਉਣਾ ਜਾਂ ਸੰਤਰੀ ਬਣਾ ਕੇ ਤੋਰ ਦੇਣਾ ਹੈ, ਚੋਣਾਂ ਦੇ ਨਤੀਜੇ ਦੱਸਣਗੇ। ਜਦੋਂ ਤੁਸੀਂ ਇਸ ਤਰੀਕੇ ਦਾ ਜਾਣੀ ਕਿ ਕਰ ਲਓ, ਫਿਰ ਲੋਕ ਵੀ ਉਹ ਜਿਹੜੇ ਨੌਜਵਾਨ ਆ ਜਿਹੜੇ ਉੱਥੇ ਮੋਹਰੇ ਤੁਹਾਡੇ ਹਜ਼ਾਰਾਂ 'ਚ ਭੀੜ ਬੈਠੀ ਆ ਜੀ, ਜਿਹੜੇ ਤੁਹਾਡੀ ਪਾਰਟੀ ਨਾਲ ਜੁੜੇ ਹੋਏ ਆ, ਉਹਨਾਂ ਨੂੰ ਤੁਸੀਂ ਸਵਾਲ ਕਰਨ ਦਾ ਮੌਕਾ ਨਹੀਂ ਦਿੰਦੇ, ਸਿਰਫ ਆਪਣੀ ਸੁਣਾ ਕੇ ਆ ਜਾਂਦੇ। ਜਦੋਂ ਦਾ ਇਹ ਸ਼ੁਰੂ ਹੋਇਆ ਕੰਮ, ਉਦੋਂ ਤੋਂ ਪਾਰਟੀਆਂ ਦੇ ਵਿੱਚ ਜਿਹੜਾ ਨੰਘਾਰ ਆਉਣਾ ਲੱਗ ਪਿਆ ਹੈਗਾ, ਪਾਰਟੀਆਂ ਦਾ ਥੱਲੋਂ ਜਿਹੜੀ ਜ਼ਮੀਨ ਆ ਉਹ ਖਿਸਕ ਰਹੀ ਹੈ ਅਤੇ ਖਿਸਕ ਜਾਣੀ ਆ, ਖਿਸਕ ਜਾਣੀ, ਬਿਲਕੁਲ। ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਸ ਵੇਲੇ ਦੱਸਦੀਆਂ ਪਈਆਂ ਨੇ ਕਿ ਤਬਦੀਲੀਆਂ ਪੰਜਾਬ ਦੀ ਸਿਆਸਤ ਦੇ ਵਿੱਚ ਆ ਰਹੀਆਂ ਨੇ। ਇਹ ਉਹ ਤਬਦੀਲੀਆਂ ਨੇ ਜਿਹੜੀਆਂ ਨਾ ਸਿਰਫ ਵਿਚਾਰਧਾਰਾ ਤੌਰ 'ਤੇ ਜਿਹੜਾ ਆ ਉਹ ਸਿਆਸੀ ਪਾਰਟੀਆਂ ਨੂੰ ਬਹੁਤ ਹਲਕਿਆਂ ਕਰਦੀਆਂ, ਕਿ ਕਿਸੇ ਵੀ ਸਿਆਸੀ ਪਾਰਟੀ ਦੀ ਹੁਣ ਵਿਚਾਰਧਾਰਾ ਦੇ ਉੱਤੇ ਪਹਿਰੇਦਾਰੀ ਉਨੀ ਚੌਕਸ ਨਹੀਂ ਰਹੀ, ਸਭ ਸੁੱਤੇ ਪਏ ਨੇ। ਜਿਹੜਾ ਜਿੱਧਰੋਂ ਆਉਂਦਾ ਆ ਉਹਦੀ ਵਿਚਾਰਧਾਰਾ ਨਹੀਂ ਦੇਖੀ ਜਾਂਦੀ, ਉਹਦਾ ਪਿਛੋਕੜ ਨਹੀਂ ਦੇਖਿਆ ਜਾਂਦਾ, ਉਹਨੂੰ ਬਸ ਪਾਰਟੀ 'ਚ ਜੀ ਆਇਆਂ ਕਹਿ ਲਿਆ ਜਾਂਦਾ, 4 ਦਿਨ ਉੱਥੇ ਸਰਾਂ ਵਾਂਗੂ ਕੱਟਦਾ ਅਤੇ ਫਿਰ ਅਗਲੇ ਸਫ਼ਰ 'ਤੇ ਉਹ ਨਿਕਲ ਜਾਂਦਾ। ਹੁਣ ਕਿਤੇ ਵੀ ਕਿਸੇ ਪਾਰਟੀ ਨੂੰ ਤੁਸੀਂ ਨਿਰੋਲ ਉਸੇ ਦੀ ਵਿਚਾਰਧਾਰਾ ਵਾਲੀ ਪਾਰਟੀ ਨਹੀਂ ਕਹਿ ਸਕਦੇ। ਅਤੇ ਜੇ ਇਸ ਸਭ ਦੇ ਦਰਮਿਆਨ ਭਾਰਤੀ ਜਨਤਾ ਪਾਰਟੀ ਸਿੱਖ ਚਿਹਰਿਆਂ ਨਾਲ ਪੰਜਾਬ 'ਚ ਸਿਆਸਤ ਕਰੇਗੀ, ਤਾਂ ਫਿਰ ਮੈਨੂੰ ਲੱਗਦਾ ਕਿ ਇਹਦੇ ਉੱਤੇ ਵੀ ਬਹੁਤੇ ਕੋਈ ਉਜਰ ਇਤਰਾਜ਼ ਜਿਹੜੇ ਆ ਉਹ ਵਾਜਬ ਨਹੀਂ ਹੋਣਗੇ। ਪਰ ਇਹ ਚਿਹਰਿਆਂ ਦੀ ਸਿਆਸਤ ਕੀ ਪੰਜਾਬ ਨੂੰ ਮਾਫਕ ਬੈਠੇਗੀ? ਉਹ ਵਿਚਾਰਧਾਰਾ, ਉਹ ਜਿਹੜੀ ਚਿੰਤਾ ਇਸ ਵੇਲੇ ਪੰਜਾਬ ਦੇ ਲੋਕਾਂ ਨੂੰ ਹੈ, ਜਾਂ ਜੋ ਕੁਝ ਹੋਇਆ ਵਾਪਰਿਆ ਪਿਛਲੇ ਸਮੇਂ ਦੇ ਵਿੱਚ ਇਸ ਕਿਸਾਨ ਅੰਦੋਲਨ ਦੇ ਵਿੱਚ ਜੋ ਕੁਝ ਹੰਡਾਇਆ, ਉਸ ਮੁਤਾਬਕ ਕੀ ਭਾਰਤੀ ਜਨਤਾ ਪਾਰਟੀ ਇੰਜ ਚਿਹਰਿਆਂ ਦੀ ਸਿਆਸਤ ਕਰਕੇ ਆਪਣੇ ਪੈਰ ਪੰਜਾਬ 'ਚ ਜਮਾ ਪਾਏਗੀ? ਇਹ ਸਵਾਲ ਅਜੇ ਵੀ ਜਿਉਂ ਦਾ ਤਿਉਂ ਬਰਕਰਾਰ ਹੈ।
फिलहाल इसे दे नाल अपने जसवीर नूं दिओ इजाजत, पर तुसी ताज़ा तरीन खबरां लई देखते रहो टीवी पंजाब।